दोस्तों पंजाबी सिनेमा फॉर यू ते मैं इकबाल सिंह चाहना तुहाडा सारयां दा स्वागत करता हाँ। ते मैं समीक्षा लैके आया हाँ इस शुक्रवार रिलीज हुई फिल्म बूहे बारियां दी। दोस्तों इस तो पहला कि मैं बूहे बारियां दी गल करां, मेरी साडे नवे व्यूअर नूं बेनती है कि तुसीं आ घंटी दे हेठां उंगल ला दिओ। उंगल लाउण नाल तुसीं साडे सबसक्राइबर बन जाणा है ते साडे हर वीडियो दी नोटिफिकेशन अपलोड हुंदिआं ही तुहाडे फोन विच ठा करके आ जाया करनी आ ते फिर आपां रल मिल के सिनेमे वालिआं नूं तां उंगली लाउंदे ही रहिणा आ। दोस्तों मैं बड़ी उम्मीद लैके फिल्म बूहे बारियां वेखण गिआ सी क्योंकि फिल्म दा ट्रेलर ते फिल्म दे पोस्टर इहो जिहा प्रभाव दे रहा सी भी ये फिल्म औरतां दे लामबंद होण वाली फिल्म है। इस तो पहला गोडे गोडे चा भी आई सी, बड़ी खूबसूरत फिल्म सी, कॉमेडी तो उहदे विच भी सी पर एक जिहड़ा अंडर करंट एक विद्रोह औरतां दा वो किद्दां पनपदा आ उस फिल्म विच बहुत खूबसूरती नाल विखाया गया सी। लेकिन दोस्तों इस फिल्म दी औरतां दी ब्रिगेड जिहड़ी विखाई गई आ वह गोडे गोडे चा दे तां 10% भी नहीं है। ये फिल्म नीरू बाजवा दी होम प्रोडक्शन है, भाव नीरू बाजवा एंटरटेनमेंट ते लीनियर्स एंटरटेनमेंट ने यह फिल्म रल के बनाई है ते इसनू डायरैक्ट किया है उदय प्रताप सिंह। उदय प्रताप सिंह भी पहला फिल्म लिख चुका आ ते जिहड़ी फिल्म वह डायरैक्ट करता आ उस विच भी वह को राइटर तो नाल हुंदा ही है पर इस फिल्म का मुख लेखक जगदीप वड़िंग है। जगदीप वड़िंग भी हुण तक अद्धी दर्जन के करीब फिल्म लिख चुका है ते दोस्तों इसे जोड़ी की पहला फिल्म आई सी इस जहानों दूर कितने चल जिंदी है। उस फिल्म का रिव्यू करदिया मैं कहा सी कि फिल्म विच खलारा बहुत पा लिया, ये सोचते हैं भी असी लगभग सारे ही मुद्दे ये लपेट लें। दोस्तों उदय प्रताप दियां सारियां फिल्मां विच इहो जिहा खलारा वेखण नूं मिलदा है, चाहे वह दिल दियां गल्लां होवे, चाहे मैं ते बापू होवे ते चाहे चल जिंदी होवे ते इहो जिहा ही कुछ मां दा लाडला विच वी सी। दोस्तों हालांकि वह टॉपिक बड़ा हटवां जिहा चाहुंदा आ, उसका विशा बड़ा अलग जिहा हुंदा आ पर उस विषय नूं उह इन्ना क घुमा दिंदा आ वी बाद विच समेटना मुश्किल हो जाता है। ये उसकी शुरू तो ही समस्या रही है। यह चल जिंदी भी सी, चल जिंदी तो फिर भी उन्हें फटाफट करके कहानी समेट देती है, लेकिन बूहे बारियां तो वह सबजैक्ट न पूरी तरह समेट भी नहीं सकिया। बूहे बारियां चो अंत आद्या कई बारियां खुलिया दियाँ खुलिया ही छड जाता है तो फिल्म में दी एंड लग जाता है। दोस्तों जिमें कि मैं इस वीडियो के टाइटल लिखा है कि ये बिना चुगाठा वाली बूहे बारियां आ, हुण बूहे बारियां की चुगाठ ही ना होगी तो वह तो फिर झोल खाने ही खाने आ और हेठां भी डिगन गए। इस फिल्म विच भी उसने बूहे बारियां तो बथेरे फिट कर ले, भाव छोटिया छोटिया बथेरे एंगल कहानियां दे जमा कर ले पर उन्हां दी नींह किद्दां बनाउणी सी, उन्हां दी मजबूत चुगाठ किद्दां बनाउणी सी उस मामले विच ओह वी ते उसदा लेखक जगदीप वड़िंग भी पूरी तरह मार खा गए हैं। दोस्तों फिल्म औरतां मर्दां दे टकराव तों ही शुरू हुंदी आ, कुछ सताईयां होईयां 8-10 बीबियां एक बजुर्ग बीबी भूरो दे चंबे विच रहिंदियां आ, वह अपनी गुजर बसर लई अलग अलग कम करदियां हन, बस कम भी इन्ने की दिखाए गए आ भी जिद्दां सब्जी वाली दी सब्जी च इक वारी कुछ सब्जियां पा के दिखातियां, इसे तरह जिहड़ी दुध वेचदी आ उहनूं इक साइकल उत्ते दो डोलू जिहा लटका के लई जांदिआं विखाया आ, यह दुध कित्थे वेचदियां आ, यह सब्जी कित्थे वेचदियां हन, यह की मेहनत करदियां हन, किवें करदियां हन, इहो जिहा कुछ भी इस फिल्म विच नज़र नहीं आउंदा। बस इन्ना ही दिखाया गया भी उह सारियां ही आपो अपने मर्दां दियां सताईयां होईयां आ, पर हैरानी की गल देखो इनिया बीबियां उन्हों का कोई बच्चा ही नहीं, ना पिंड कोई बच्चा, ना किसी की कुड़ी, ना किसी का मुंडा है, बस वह कलिया बीबिया ने एक अपना झुंड जिहा बनाया आ, उधर जड़े मर्द आ उन्हों का भी ग्रुप बनया आ, बस ये आपस में नोक झोंक ग्रुपबाजी तो तू तू मैं जी वाली फिल्म आ।
ਇਦਾਂ ਲੱਗਦਾ ਆ ਵੀ ਫਿਲਮ 'ਚ ਜਿਹੋ ਜਿਹਾ ਸੰਤਾਪ ਇਹੋ ਜਿਹੀਆਂ ਔਰਤਾਂ ਝੇਲਦੀਆਂ ਹਨ ਉਹ ਕਿਤੇ ਨਹੀਂ ਵਿਖਾਇਆ ਗਿਆ। ਬਸ ਇਹੀ ਕੋਸ਼ਿਸ਼ ਕੀਤੀ ਗਈ ਵੀ ਜੇ ਆਦਮੀ ਸ਼ਰਾਬ ਪੀਂਦੇ ਆ ਤਾਂ ਬੀਬੀਆਂ ਵੀ ਉੱਥੇ ਜਾ ਕੇ ਸ਼ਰਾਬ ਦੇ ਅਹਾਤੇ 'ਤੇ ਪਹੁੰਚ ਜਾਂਦੀਆਂ ਆ, ਮਤਲਬ ਉਹਨਾਂ ਨੂੰ ਸੁਧਾਰਨ ਲਈ। ਇਸੇ ਤਰ੍ਹਾਂ ਜੇ ਉਹ ਪਿੰਡ 'ਤੇ ਥੜੇ 'ਤੇ ਤਾਸ਼ ਖੇਡਦੇ ਆ, ਇਹ ਵੀ ਬਰਾਬਰ ਇੱਕ ਜਗ੍ਹਾ ਮੱਲ ਕੇ ਤਾਸ਼ ਖੇਡਣੀ ਸ਼ੁਰੂ ਕਰ ਦਿੰਦੀਆਂ। ਮਤਲਬ ਇਹਨਾਂ ਦੀ ਪ੍ਰਵਿਰਤੀ ਮਰਦਾਂ ਨੂੰ ਸੁਧਾਰਨ ਦੀ ਘੱਟ ਤੇ ਪੰਗੇ ਲੈਣ ਦੀ ਜ਼ਿਆਦਾ ਆ। ਸ਼ਾਇਦ ਲੇਖਕ ਤੇ ਡਾਇਰੈਕਟਰ ਸੋਚਦੇ ਹੋਣਗੇ ਬਈ ਇਸ ਨਾਲ ਤਾਂ ਬੜੀ ਕਾਮੇਡੀ ਕ੍ਰੀਏਟ ਹੋਏਗੀ, ਪਰ ਕੋਈ ਕਾਮੇਡੀ ਕ੍ਰੀਏਟ ਨਹੀਂ ਹੁੰਦੀ, ਕੋਈ ਹਾਸਾ ਨਹੀਂ ਪੈਦਾ ਹੁੰਦਾ। ਬਸ ਇਹੀ ਸਵਾਲ ਉੱਠੀ ਜਾਂਦਾ ਵੀ ਇਹ ਕਰਨ ਕੀ ਲੱਗੇ ਆ। ਜੇ ਹਾਸਾ ਆਉਂਦਾ ਆ ਤਾਂ ਮੈਨੂੰ ਤਾਂ ਉਹ ਲੇਖਕ ਸਾਹਿਬ ਤੇ ਡਾਇਰੈਕਟਰ ਸਾਹਿਬ ਦੇ ਦਿਮਾਗ ਉੱਤੇ ਹੀ ਆਇਆ ਵੀ ਕੀ ਸੋਚ ਕੇ ਇਹਨਾਂ ਨੇ ਇਹੋ ਜਿਹਾ ਸਕ੍ਰਿਪਟ ਲਿਖਿਆ ਹੈ। ਔਰ ਦੋਸਤੋ ਇਹਨਾਂ ਦੀ ਮਾਰ ਕੁਟਾਈ ਵੀ ਬੜੀ ਢਿੱਲੀ ਜਿਹੀ, ਜਿੱਦਾਂ ਬੰਦੇ ਨੂੰ ਫੜ ਕੇ ਹੌਲੀ ਹੌਲੀ ਥੱਪੜਨਾ ਜਾਂ ਹੌਲੀ ਹੌਲੀ ਕੁੱਟਣਾ, ਉਹ ਜਿਹੜੀ ਇੱਕ ਔਰਤ ਦਾ ਆਕਰੋਸ਼ ਤਾਂ ਕਿਤੇ ਵੀ ਨਹੀਂ ਵਿਖਾਇਆ ਗਿਆ। ਹਾਲਾਂਕਿ ਮੈਨੂੰ ਲੱਗਦਾ ਵੀ ਇਸ ਫਿਲਮ ਦਾ ਲੇਖਕ ਤੇ ਡਾਇਰੈਕਟਰ ਵੀ, ਇੱਕ ਫਿਲਮ ਆਈ ਸੀ ਗੁਲਾਬੀ ਗੈਂਗ, ਉਹਦੇ 'ਚ ਵੀ ਔਰਤਾਂ ਦੀ ਗੈਂਗ ਦਿਖਾਈ ਗਈ ਸੀ, ਪਰ ਉਹ ਫਿਲਮ ਦੇਖੋ ਤਾਂ ਪਤਾ ਲੱਗਦਾ ਵੀ ਇਹੋ ਜਿਹੀ ਫਿਲਮ ਕਿਵੇਂ ਬਣਾਈ ਜਾਂਦੀ। ਆਕਰੋਸ਼ ਨਾਂ ਦੀ ਵੀ ਕੋਈ ਚੀਜ਼ ਹੁੰਦੀ ਆ। ਇਸ ਤੋਂ ਕਈ ਸਾਲ ਪਹਿਲਾਂ ਇੱਕ ਫਿਲਮ ਮਿਰਚ ਮਸਾਲਾ ਆਈ ਸੀ, ਜਿਹਨੂੰ ਬਾਲੀਵੁੱਡ ਦੇ ਡਾਇਰੈਕਟਰ ਕੇਤਨ ਮਹਿਤਾ ਨੇ ਬਣਾਇਆ ਸੀ। ਉਸ ਫਿਲਮ ਵਿੱਚ ਨਸੀਰੁਦੀਨ ਸ਼ਾਹ ਸੀ, ਓਮ ਪੁਰੀ ਸੀ, ਸ਼ਬਾਨਾ ਆਜ਼ਮੀ ਸੀ, ਰਤਨਾ ਪਾਠਕ ਸ਼ਾਹ ਸੀ। ਅਤੇ ਦੋਸਤੋ ਉਸ ਫਿਲਮ ਵਿੱਚ ਕਿਵੇਂ ਔਰਤਾਂ ਲਾਮਬੰਦ ਹੁੰਦੀਆਂ ਆ ਅਤੇ ਕਿਵੇਂ ਉਹਨਾਂ ਦਾ ਆਕਰੋਸ਼ ਜਾਗਦਾ ਆ, ਵੇਖਣ ਵਾਲੀ ਫਿਲਮ ਆ। ਜੇ ਕਿਤੇ ਮੌਕਾ ਲੱਗੇ ਤਾਂ ਉਹ ਫਿਲਮ ਜ਼ਰੂਰ ਵੇਖਿਓ। ਪਰ ਸਾਡੇ ਤਾਂ ਇੱਥੇ ਇਹਨਾਂ ਦਾ ਮੁੱਖ ਮਕਸਦ ਇਹੀ ਸੀ ਕਿ ਚਲੋ ਇੱਕ ਕੌਮੇਡੀ ਫਿਲਮ ਬਣਾਉਂਦੇ ਹਾਂ ਜਿਸ 'ਚ ਬੀਬੀਆਂ ਨੂੰ ਵੀ ਡਾਂਗਾ ਫੜਾ ਦਿੰਦੇ ਹਾਂ ਅਤੇ ਬੰਦਿਆਂ ਨੂੰ ਵੀ ਡਾਂਗਾ ਫੜਾ ਦਿੰਦੇ ਹਾਂ। ਫਿਲਮ ਵਿੱਚ ਕਈ ਟਰੈਕ ਚੱਲਦੇ ਆ, ਇੱਕ ਸਰਪੰਚ ਆ ਜਿਹੋ ਜਿਹਾ, ਉਹ ਬਦਮਾਸ਼ੀ ਸੁਭਾਅ ਦਾ ਆ, ਉਦੋਂ ਵੀ ਵੱਧ ਕੇ ਉਹਦਾ ਮੁੰਡਾ ਆ। ਉਹ ਕਾਮਿਆਂ ਦੀ ਇੱਕ ਕੁੜੀ ਕੰਮ ਕਰਨ ਆਉਂਦੀ ਜਿਹੜੀ, ਉਹਨੂੰ ਲਾਡ ਪੁਚਕਾਰ ਕੇ ਗਰਭਵਤੀ ਕਰ ਦਿੰਦਾ ਆ। ਅਤੇ ਫਿਰ ਜਦ ਇਹ ਮਾਮਲਾ ਔਰਤਾਂ ਦੀ ਬ੍ਰਿਗੇਡ ਕੋਲ ਪਹੁੰਚਦਾ ਆ ਅਤੇ ਉਹ ਉਹਦੀ ਖੁੰਭ ਠੱਪਦੀਆਂ ਆ, ਉਹਨੂੰ ਮਾਰਦੀਆਂ ਕੁੱਟਦੀਆਂ ਆ। ਪਰ ਇਹੋ ਜਿਹੀ ਮਾਰ ਕੁਟਾਈ ਵਿਖਾਈ ਗਈ ਆ ਵੀ ਲੋਕਾਂ ਨੂੰ ਹਾਸਾ ਆਵੇ, ਨਾ ਤਾਂ ਉਸ ਕੁੜੀ ਦੇ ਪਾਤਰ 'ਤੇ ਕੋਈ ਸਿੰਪਤੀ ਪੈਦਾ ਹੁੰਦੀ ਆ। ਅਤੇ ਉਸ ਮੁੰਡੇ ਉੱਤੇ ਇਹੋ ਜਿਹੇ ਸੀਕੁਐਂਸ ਫਿਲਮਾਏ ਗਏ ਆ ਜਿਹੜੇ ਅਸੀਂ ਅੱਜ ਤੋਂ 30-35 ਸਾਲ ਪਹਿਲਾਂ ਦੀਆਂ ਫਿਲਮਾਂ ਵਿੱਚ ਵੇਖਦੇ ਹੁੰਦੇ ਸੀ। ਔਰ ਅੰਤ ਵਿੱਚ ਪਤਾ ਹੀ ਨਹੀਂ ਉਹ ਟਰੈਕ ਕਿੱਥੇ ਗਿਆ, ਉਹ ਕੁੜੀ ਦਾ ਕੀ ਬਣਿਆ, ਮੁੰਡੇ ਦਾ ਕੀ ਬਣਿਆ, ਉਹ ਕਿੱਥੇ ਗਏ, ਬਸ ਛੱਡਤੇ ਜਿੱਥੇ ਗਏ। ਅਖੀਰ 'ਤੇ ਮਰਦਾਂ ਔਰਤਾਂ ਦੀ ਲੜਾਈ, ਇੱਕ ਸੀਕੁਐਂਸ ਪੰਚਾਇਤ ਚੋਣਾਂ ਦਾ ਰੱਖਿਆ ਆ, ਉਹ ਪ੍ਰਚਾਰ ਕਰਦੇ ਵਿਖਾਏ ਗਏ ਆ। ਅਤੇ ਬੀਬੀ ਭੂਰੋ ਜਿਹੜੀ ਇਸ ਗੈਂਗ ਦੀ ਹੈੱਡ ਆ, ਨਿਰਮਲ ਰਿਸ਼ੀ, ਉਹ ਸਰਪੰਚੀ ਵੀ ਜਿੱਤ ਜਾਂਦੀ ਆ, ਪਰ ਉਹ ਇੱਕ ਡਾਇਲਾਗ 'ਚ ਹੀ ਗੱਲ ਮੁਕਾਤੀ ਵੀ ਹੁਣ ਸਰਪੰਚੀ ਤਾਂ ਆਪਾਂ ਹਾਰ ਗਏ ਹਾਂ। ਨਾ ਉਹ ਕਿਤੇ ਸਰਪੰਚ ਬਣੀ ਦਿਖਾਈ, ਨਾ ਕੋਈ ਫੈਸਲਾ ਹੁੰਦਿਆਂ ਦਿਖਾਇਆ। ਕਹਿਣ ਦਾ ਭਾਵੇ ਆ ਵੀ ਇਹੋ ਜਿਹੇ ਜਦ ਤੁਸੀਂ ਖਿਲਾਰੇ ਪਾ ਲੈਂਦੇ ਆ ਅਤੇ ਫਿਲਮ ਲੰਬੀ ਹੋਣ ਵੱਲ ਨੂੰ ਤੁਰ ਪੈਂਦੀ ਆ, ਅਤੇ ਫਿਰ ਸਮਝ ਨਹੀਂ ਆਉਂਦੀ ਵੀ ਇਹਨੂੰ ਹੁਣ ਮੁਕਾਈਏ ਕਿਵੇਂ। ਪ੍ਰੀ ਕਲਾਈਮੈਕਸ 'ਤੇ ਆ ਕੇ ਇੱਕ ਬੜਾ ਹੀ ਲੰਬਾ ਫਲੈਸ਼ਬੈਕ ਵਿਖਾਤਾ ਆ, ਬੀਬੀ ਭੂਰੋ ਦਾ ਇੱਕ ਬੜਾ ਹੀ ਲੰਬਾ ਬੋਰਿੰਗ ਜਿਹਾ ਫਲੈਸ਼ਬੈਕ ਵਿਖਾਉਣ ਲੱਗ ਪੈਂਦੇ ਆ। ਮਤਲਬ ਪੂਰੀ ਫਿਲਮ ਵਿੱਚ ਲੇਖਕ ਵੀ ਅਤੇ ਡਾਇਰੈਕਟਰ ਵੀ ਕਨਫਿਊਜ਼ ਹੀ ਰਹਿੰਦੇ ਆ ਕਿ ਹੁਣ ਕੀ ਕਰਨਾ ਆ, ਕਿਵੇਂ ਸਮੇਟਣਾ ਆ, ਕੀ ਕਰੀਏ। ਅਖੀਰ ਵਿੱਚ ਸਾਡੀ ਸ਼ਾਇਰਾ ਸੁਖਵਿੰਦਰ ਅੰਮ੍ਰਿਤ ਦੀ ਪੋਇਟਰੀ ਦੀਆਂ ਕੁਝ ਲਾਈਨਾਂ ਹਨ ਅਤੇ ਕਹਾਣੀ ਦਾ ਅਧੂਰਾ ਜਿਹਾ ਅੰਤ ਕਰਕੇ ਨੀਰੂ ਬਾਜਵਾ ਅਤੇ ਰੁਬੀਨਾ ਬਾਜਵਾ ਦਾ ਇੱਕ ਚਮਕ ਦਮਕ ਵਾਲਾ ਗਾਣਾ ਵੀ ਦਿਖਾ ਦਿੱਤਾ ਜਾਂਦਾ ਆ ਐਂਡ ਟਾਈਟਲਾਂ ਦੇ ਨਾਲ। ਅਤੇ ਦੋਸਤੋ ਇਹ ਕੁਛ ਆ ਇਸ ਫਿਲਮ ਵਿੱਚ। ਮੈਂ ਟ੍ਰੇਲਰ ਵੇਖ ਕੇ ਤਾਂ ਸੋਚਦਾ ਸੀ ਵੀ ਇਸ ਫਿਲਮ ਦੀ ਤੁਲਨਾ ਗੋਡੇ ਗੋਡੇ ਚਾਅ ਨਾਲ ਕੀਤੀ ਜਾ ਸਕਦੀ ਆ, ਅਤੇ ਫਿਲਮ ਵੇਖਣ ਤੋਂ ਬਾਅਦ ਤਾਂ ਮੈਨੂੰ ਇਹੀ ਲੱਗਿਆ ਇਹ ਫਿਲਮ ਤਾਂ ਉਸਦੇ ਪਾਂ ਪਾਸਕ ਵੀ ਨਹੀਂ ਹੈ। ਦੋਸਤੋ ਫਿਲਮ ਵਿੱਚ ਹੀਰੋ ਕੋਈ ਨਹੀਂ ਹੈ, ਸਭ ਕੁਛ ਨੀਰੂ ਬਾਜਵਾ ਹੀ ਹੈ। ਨੀਰੂ ਬਾਜਵਾ ਇਹਦੇ ਵਿੱਚ ਪੁਲਿਸ ਅਫਸਰ ਬਣੀ ਆ, ਵਰਦੀ ਬਹੁਤ ਸੋਹਣੀ ਆ, ਵੇਖਣ ਨੂੰ ਵੀ ਸੋਹਣੀ ਲੱਗਦੀ ਆ, ਪਰ ਉਸਦੇ ਕਿਰਦਾਰ ਵਿੱਚ ਕੋਈ ਦਮਖਮ ਨਹੀਂ ਹੈ। ਅਮਿਤਾਬ ਬੱਚਨ ਸਟਾਈਲ ਕੌਮੇਡੀ ਕਰਦੀ ਆ। ਭਾਈ ਅਮਿਤਾਬ ਬੱਚਨ ਅਤੇ ਆਪਣੇ ਵਿੱਚ ਕਿੰਨਾ ਫਰਕ ਆ ਇਹ ਵੀ ਸੋਚ ਲੈਣਾ ਚਾਹੀਦਾ ਆ। ਖੈਰ ਵਹਿਮ ਸਾਰਿਆਂ ਨੂੰ ਹੁੰਦਾ ਆ, ਪਰ ਨੀਰੂ ਬਾਜਵਾ ਨੇ ਪੂਰੀ ਤਰ੍ਹਾਂ ਨਿਰਾਸ਼ ਕੀਤਾ ਆ ਇਸ ਫਿਲਮ 'ਚ। ਉਸਦੀ ਕੌਮੇਡੀ 'ਤੇ ਨਾ ਕੋਈ ਹਾਸਾ ਆਉਂਦਾ ਆ, ਨਾ ਉਸਦੀਆਂ ਹਰਕਤਾਂ 'ਤੇ ਕੋਈ ਵਾਹਵਾ ਕਰਨ ਨੂੰ ਦਿਲ ਕਰਦਾ ਆ। ਉਸਦੇ ਮੁਕਾਬਲੇ 'ਚ
ਛੋਟੀ ਭੈਣ ਰੁਬੀਨਾ ਬਾਜਵਾ ਦਾ ਰੋਲ ਵਧੀਆ ਆ। ਉਹ ਇੱਕ ਕਮੀਆਂ ਦੀ ਧੀ ਬਣਦੀ ਆ ਜਿਸ ਨੂੰ ਸਰਪੰਚ ਦਾ ਮੁੰਡਾ ਖਰਾਬ ਕਰਦਾ ਆ, ਅਤੇ ਉਸਨੇ ਆਪਣਾ ਰੋਲ ਬਖੂਬੀ ਨਿਭਾਇਆ ਆ। ਨਾਲ ਅਨੀਤਾ ਮੀਤ ਵੀ ਹੈ, ਉਹ ਰੁਬੀਨਾ ਦੀ ਮਾਸੀ ਬਣੀ ਹੈ। ਉਹਨੂੰ ਤਾਂ ਇਹੋ ਜਿਹੇ ਰੋਣ ਧੋਣ ਵਾਲੇ ਕਿਰਦਾਰਾਂ ਵਿੱਚ ਬੜੀ ਮੁਹਾਰਤ ਹਾਸਿਲ ਹੈ, ਉਸਨੇ ਵੀ ਆਪਣਾ ਕੰਮ ਬਹੁਤ ਵਧੀਆ ਕੀਤਾ ਆ। ਨਿਰਮਲ ਰਿਸ਼ੀ ਭੂਰੋ ਬੀਬੀ ਅਤੇ ਮੁੱਖ ਕਿਰਦਾਰ ਵਿੱਚ ਆ, ਉਹ ਭਾਸ਼ਣਬਾਜ਼ੀ ਵੀ ਕਰਦੀ ਹੈ ਥੋੜ੍ਹੀ ਬਹੁਤ, ਪਰ ਉਸਨੂੰ ਵੀ ਅਸੀਂ ਇਸ ਤਰ੍ਹਾਂ ਦੇ ਕਿਰਦਾਰਾਂ ਵਿੱਚ ਬਹੁਤ ਵਾਰੀ ਵੇਖ ਚੁੱਕੇ ਹਾਂ। ਬਾਕੀ ਵੀ ਜਿੰਨੀਆਂ ਫੀਮੇਲ ਆਰਟਿਸਟ ਹਨ ਉਹ ਸਾਰੀਆਂ ਕਾਪੀ ਪੇਸਟ ਹੀ ਲੱਗਦੀਆਂ ਆ, ਭਾਵ ਉਹ ਹਰ ਫਿਲਮ ਵਿੱਚ ਉਹ ਆ ਜਾਂਦੀਆਂ ਆ ਔਰ ਹਰ ਫਿਲਮ ਵਿੱਚ ਵੀ ਜਿਹੋ ਜਿਹਾ ਰੋਲ ਹੋਵੇ ਕਰ ਲੈਂਦੀਆਂ ਆ। ਰੋਲ ਕਿੰਨਾ ਮਹੱਤਵਪੂਰਨ ਹੈ ਜਾਂ ਕਿੰਨਾ ਨਹੀਂ, ਇਸ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ। ਇਸ ਨੂੰ ਆਪਾਂ ਅਨਸਿਕਿਉਰਿਟੀ ਵੀ ਕਹਿ ਸਕਦੇ ਹਾਂ ਵੀ ਸਾਡੇ ਪੰਜਾਬੀ ਆਰਟਿਸਟ ਇਸ ਗੱਲ ਪਿੱਛੇ ਲੱਗੇ ਰਹਿੰਦੇ ਆ ਕਿ ਬਸ ਕੰਮ ਆਇਆ ਹੱਥੋਂ ਨਹੀਂ ਜਾਣਾ ਚਾਹੀਦਾ, ਰੋਲ ਭਾਵੇਂ ਜਿਹੋ ਜਿਹਾ ਵੀ ਹੋਵੇ। ਖੈਰ ਇਹਨਾਂ ਆਰਟਿਸਟਾਂ ਵਿੱਚ ਸਾਡੀ ਸੀਨੀਅਰ ਆਰਟਿਸਟ ਜਤਿੰਦਰ ਕੌਰ ਹੈ, ਰੁਪਿੰਦਰ ਰੂਪੀ ਹੈ, ਬਲਜਿੰਦਰ ਕੌਰ ਹੈ, ਸੀਮਾ ਕੌਸ਼ਲ ਹੈ, ਅਤੇ ਨਾਲ ਹੀ ਇੱਕ ਅੱਧ ਨਵਾਂ ਚਿਹਰਾ ਵੀ ਵੇਖਣ ਨੂੰ ਮਿਲਿਆ, ਸਿਮਰਨ ਚਾਹਲ ਹੈ। ਮੈਂ ਸ਼ਾਇਦ ਪਹਿਲਾਂ ਉਹਦੀ ਕੋਈ ਫਿਲਮ ਨਹੀਂ ਵੇਖੀ ਪਰ ਉਸਦਾ ਕੰਮ ਵਧੀਆ ਆ। ਉਹ ਔਰਤਾਂ ਨੂੰ ਜਾਗਰਤ ਕਰਨ ਵਾਲੀ ਇੱਕ ਲੜਕੀ ਹੈ ਜੋ ਸਰਪੰਚ ਦੀ ਬੇਟੀ ਹੈ, ਅਤੇ ਉਹ ਵੀ ਇਸ ਬ੍ਰਿਗੇਡ ਦੇ ਨਾਲ ਆਣ ਖੜੀ ਹੁੰਦੀ ਆ। ਮਰਦਾਂ ਵੱਲ ਦੇਖੀਏ ਤਾਂ ਮਲਕੀਤ ਰੌਣੀ ਦਾ ਰੋਲ ਕਾਫੀ ਲੰਬਾ ਆ, ਨੈਗੇਟਿਵ ਰੋਲ ਆ, ਪਰ ਜਿੱਦਾਂ ਬਹੁਤ ਸਾਰੇ ਕਲਾਕਾਰ ਘੈਂਟ ਰੋਲ ਕਰਦੇ ਆ ਜਿਹਨੂੰ ਆਪਾਂ ਘੈਂਟ ਖਲਨਾਇਕ ਕਹਿ ਸਕੀਏ, ਉਹ ਹਾਵ ਭਾਵ ਇਸ ਫਿਲਮ ਵਿੱਚ ਨਹੀਂ ਦੇ ਸਕੇ। ਉਸ ਤੋਂ ਇਲਾਵਾ ਸੁਖਵਿੰਦਰ ਰਾਜ ਅਤੇ ਪ੍ਰਕਾਸ਼ ਗਾਧੂ ਉਹ ਦੋਨੋਂ ਹੀ ਉਹਦੇ ਸਬੋਰਡੀਨੇਟ ਜਿਹਾ ਦਿਖਾਏ ਆ, ਮਤਲਬ ਉਹਦੇ ਚਮਚੇ ਸਮਝ ਲਓ, ਉਹਦੇ ਸਹਾਇਕ ਸਮਝ ਲਓ, ਅਤੇ ਉਹਨਾਂ ਦੇ ਰੋਲ ਤਾਂ ਕੋਈ ਮਹੱਤਵਪੂਰਨ ਨਹੀਂ ਸੀ, ਫਿਰ ਵੀ ਵਧੀਆ ਐਕਟਰ ਹਨ, ਉਹ ਆਪਣਾ ਕੰਮ ਠੀਕ ਕਰ ਗਏ ਹਨ। ਦੀਪਕ ਨਿਆਜ ਵੀ ਠੀਕ ਹੈ। ਦੋਸਤੋ ਅੰਤ ਵਿੱਚ ਤਾਂ ਮੈਂ ਇਹੀ ਕਹਾਂਗਾ ਕਿ ਇਸ ਫਿਲਮ ਨੇ ਬੜਾ ਨਿਰਾਸ਼ ਕੀਤਾ, ਬੜਾ ਬੋਰ ਕੀਤਾ, ਔਰ ਵੇਖਣ ਤੋਂ ਪਹਿਲਾਂ ਫਿਲਮ ਬਾਰੇ ਜੋ ਪ੍ਰਭਾਵ ਸੀ ਫਿਲਮ ਵੇਖ ਕੇ ਉਹ ਇੱਕਦਮ ਖਤਮ ਹੋ ਗਿਆ। ਇਹ ਇੱਕ ਬੜੀ ਹੀ ਬਿਖਰੀ ਹੋਈ ਕ੍ਰਿਪਟ 'ਤੇ ਬਣੀ ਹੋਈ ਫਿਲਮ ਆ, ਅਤੇ 2 ਘੰਟੇ 10 ਮਿੰਟ ਦੀ ਫਿਲਮ ਵੇਖਦਿਆਂ ਬਹੁਤ ਵਾਰੀ ਇੱਦਾਂ ਲੱਗਦਾ ਸੀ ਵੀ ਇਹ ਕਿਉਂ ਘਸੀਟੀ ਜਾ ਰਹੇ ਆ। ਖੈਰ ਬੂਹੇ ਬਾਰੀਆਂ ਟਾਈਟਲ ਬਹੁਤ ਵਧੀਆ ਸੀ, ਮੈਂ ਤਾਂ ਬੂਹੇ ਬਾਰੀਆਂ ਗੀਤ ਬਹੁਤ ਵਾਰੀ ਸੁਣਿਆ। ਪਾਕਿਸਤਾਨੀ ਗਾਇਕਾ ਹਦੀਕਾ ਕਿਆਨੀ ਨੇ ਇਹ ਗੀਤ ਗਾਇਆ ਆ, ਯੂਟਿਊਬ 'ਤੇ ਮਿਲੀਅਨਸ ਦੇ ਹਿਸਾਬ ਨਾਲ ਇਸ ਗੀਤ ਦੇ ਵਿਊਅਰ ਹਨ, ਬਹੁਤ ਖੂਬਸੂਰਤ ਹੈ। ਬੂਹੇ ਬਾਰੀਆਂ ਅਤੇ ਨਾਲੇ ਕੰਧਾਂ ਟੱਪ ਕੇ ਆਵਾਂਗੀ ਹਵਾ ਬਣ ਕੇ, ਅਤੇ ਦੋਸਤੋ ਆਪਾਂ ਤਾਂ ਘਰ ਪਹੁੰਚ ਕੇ ਇਹ ਗੀਤ ਸੁਣਿਆ ਅਤੇ ਆਪਣਾ ਦਿਮਾਗ ਹਲਕਾ ਕੀਤਾ। ਅੰਤ ਵਿੱਚ ਮੇਰੀ ਤੁਹਾਨੂੰ ਬੇਨਤੀ ਹੈ ਕਿ ਜਾਂਦੇ ਜਾਂਦੇ ਆ ਘੰਟੀ 'ਤੇ ਉਂਗਲ ਜ਼ਰੂਰ ਲਾ ਜਾਓ। ਇਹ ਬੇਨਤੀ ਸਿਰਫ ਨਵੇਂ ਵਿਊਅਰ ਨੂੰ ਹੈ ਕਿਉਂਕਿ ਉਹ ਸਾਡੇ ਸਬਸਕ੍ਰਾਈਬਰ ਬਣ ਜਾਣਗੇ ਤਾਂ ਸਾਡੀ ਹਰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਉਹਨਾਂ ਦੇ ਮੋਬਾਈਲ ਵਿੱਚ ਪਹੁੰਚ ਜਾਇਆ ਕਰੇ ਅਤੇ ਉਹਨਾਂ ਨੂੰ ਸਾਡਾ ਵੀਡੀਓ ਲੱਭਣਾ ਨਹੀਂ ਪਿਆ ਕਰੇਗਾ। ਬਹੁਤ ਬਹੁਤ ਧੰਨਵਾਦ।